हेलो दोस्तों, वेलकम टू अवर चैनल हेल्थ ब्यूटी एंड एजुकेशन। दोस्तों, अगर ਤੁਹਾਨੂੰ ਸਾਡੀ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਦੇ ਨਾਲ ਸਾਨੂੰ ਹੋਰ ਵੀਡੀਓਜ਼ ਬਣਾਉਣ ਲਈ ਪ੍ਰੇਰਨਾ ਮਿਲਦੀ ਹੈ, ਕਿਉਂਕਿ ਅਸੀਂ ਇਹ ਵੀਡੀਓਜ਼ ਬਹੁਤ ਅਧਿਐਨ ਕਰਨ ਤੋਂ ਬਾਅਦ ਬਣਾਉਂਦੇ ਹਾਂ ਤਾਂ ਜੋ ਦਿੱਤੀ ਗਈ ਜਾਣਕਾਰੀ ਬਹੁਤ ਉਪਯੋਗੀ ਹੋ ਸਕੇ। अगर तुसी साडियां आल साउंड्स ऑफ ए एंड ई वाली वीडियोज़ नहीं देखियां अते देखना चाहते हो तो ऊपर आई बटन विच मैं लिंक पा दिंदा हाँ, तुसी देख सकोगे अते वीडियो के अंत विच भी लिंक आ जाएगा। दोस्तों, अज मैं तुहानूं वो कहानी सुनावांगा जो मेरे नाल आ बीती है। एक बार मैं रेलवे स्टेशन ते बैठा सी ते अपनी रेल गड्डी का इंतज़ार कर रहा सी। इन्नी समय विच एक आदमी मेरे कोल आ गया। नमस्ते भाई साहब, की मैं इत्थे बैठ सकदा हाँ? हाँ हाँ जरूर। तुसी कित्थे जा रहे हो? मैं राजा बाहुबल दा किला देखन जा रहा हाँ। हैं, लगता तुहानूं राजा बाहुबल दे किले दी कहानियां बारे नहीं पता, तां ही तुसी उत्थे जा रहे हो? नहीं, की गल है, मैनू भी दसो। वैसे भी अपनी ट्रेन लेट है, अपने कोल बहुत समा है। लोग कहंदे ने कि बहुत समा पहला बाहुबल राजे ने अपनी कुड़ी नाल बहुत सख्ती की हुई सी। ओदी कुड़ी आई दा एक दोस्त हुंदा सी ई, ਉਹ ਉਸ ਨਾਲ ਮਿਲ ਕੇ ਗਾਣਾ ਗਾਉਂਦੀ ਹੁੰਦੀ ਸੀ। आई ई आई प आई पाई ड आई डाई ल आई लाई ट आई टाई प इस पीस र ली फर लीफ च ई फर चीफ ब्र ई फर ब्रीफ न ई सनीस अचीव अचीव। वाह, आई ਤਾਂ ਬਹੁਤ ਸੋਹਣਾ ਗਾਉਂਦੀ ਸੀ। ਫਿਰ ਕੀ ਹੋਇਆ? ਰਾਜਾ ਬਾਹੁਬਲ ਨੂੰ ਆਏ ਅਤੇ ਈ ਦਾ ਇਕੱਠੇ ਗਾਣਾ ਗਾਣਾ ਪਸੰਦ ਨਹੀਂ ਸੀ। ਇਸ ਕਰਕੇ ਰਾਜਾ ਬਾਹੁਬਲ ਨੇ ਆਈ ਤੇ ਈ ਨੂੰ ਅਲੱਗ ਕਰ ਦਿੱਤਾ। ਦੋਨਾਂ ਦੇ ਵਿਚਕਾਰ ਕੌਂਸੋਨੈਂਟ ਦੇ ਪਹਿਰੇਦਾਰ ਖੜਾਤੇ। ਰਾਜਾ ਬਾਹੁਬਲ ਨੇ ਈ ਨਾਲ ਕੀ ਕੀਤਾ ਅਜੇ ਤੱਕ ਨਹੀਂ ਪਤਾ ਚੱਲਿਆ, ਪਰ ਉਸ ਦਿਨ ਤੋਂ ਬਾਅਦ ਜਦੋਂ ਵੀ ਆਏ ਤੇ ਈ ਦੇ ਵਿਚਕਾਰ ਕੌਂਸੋਨੈਂਟ ਆ ਜਾਂਦਾ ਸੀ ਤਾਂ ਈ ਦੀ ਆਵਾਜ਼ ਨਹੀਂ ਨਿਕਲਦੀ ਸੀ, ਸਿਰਫ ਆਏ ਦੀ ਆਵਾਜ਼ ਆਉਂਦੀ ਸੀ। ਆਈ ਨੇ ਬਹੁਤ ਕੋਸ਼ਿਸ਼ ਕੀਤੀ ਗਾਣਾ ਗਾਉਣ ਦੀ, ਆਏ ਹਮੇਸ਼ਾ ਆਏ ਆਏ ਦੀ ਆਵਾਜ਼ ਕੱਢਦੀ ਰਹਿ ਗਈ ਵਿਚਾਰੀ, ਪਰ ਈ ਚੁੱਪ ਹੀ ਖੜਾ ਰਹਿੰਦਾ। ਆਈ ਨੇ ਇਹਨਾਂ ਹਾਲਾਤਾਂ ਵਿੱਚ ਬਹੁਤ ਸਾਰੇ ਗਾਣੇ ਗਾਏ ਜਿਹਦੇ ਵਿੱਚ ਆਈ ਆਈ ਦੀ ਆਵਾਜ਼ ਆਈ ਪਰ ਈ ਨਹੀਂ ਬੋਲਿਆ, ਜਿਵੇਂ eyes eyes her eyed hide t eyed tide the eyed wide her ike hike l ike like m ike mike f ile file l I'm lime। ਵਾਹ, ਇਹ ਤਾਂ ਬਹੁਤ ਵਧੀਆ ਕਹਾਣੀ ਸੀ। ਮੈਨੂੰ ਇਹ ਕਹਾਣੀ ਦੱਸਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਹੁਣ ਟ੍ਰੇਨ ਵੀ ਆ ਗਈ ਹੈ, ਆਪਾਂ ਫੇਰ ਮਿਲਾਂਗੇ। हेलो जी,
ਤੁਸੀਂ ਇੱਥੋਂ ਦੇ ਨਹੀਂ ਲੱਗਦੇ, ਬਾਹਰ ਤੋਂ ਆਏ ਹੋ ਤੁਸੀਂ? ਹਾਂਜੀ, ਮੈਂ ਬਾਹਰੋਂ ਆਇਆ ਰਾਜਾ ਵੋਵਲ ਦਾ ਕਿਲਾ ਦੇਖਣ ਜਾ ਰਿਹਾ ਹਾਂ। ਓਹੋ ਅੱਛਾ, ਉੱਥੇ ਦੀਆਂ ਬਹੁਤ ਕਹਾਣੀਆਂ ਮਸ਼ਹੂਰ ਹਨ, ਕੀ ਤੁਹਾਨੂੰ ਪਤਾ ਹੈ? ਹਾਂ, ਮੈਨੂੰ ਪਤਾ ਹੈ। ਰਾਜਾ ਵੋਵਲ ਇੱਕ ਨਿਰਦਈ ਰਾਜਾ ਸੀ। ਉਸਨੇ ਆਪਣੀ ਹੀ ਕੁੜੀ ਨੂੰ ਬਹੁਤ ਦੁੱਖ ਦਿੱਤੇ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ। ਰਾਜਾ ਵੋਵਲ ਤਾਂ ਆਪਣੀ ਕੁੜੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਇੱਕ ਚੰਗਾ ਪਿਤਾ ਸੀ। ਅੱਛਾ, ਫੇਰ ਕੀ ਤੁਸੀਂ ਮੈਨੂੰ ਇਹ ਕਹਾਣੀ ਦੱਸ ਸਕਦੇ ਹੋ? ਆਪਣਾ ਸਫ਼ਰ ਵੀ ਕੱਟ ਜਾਵੇਗਾ। ਹਾਂ ਜ਼ਰੂਰ। ਬਚਪਨ ਵਿੱਚ ਆਈ ਚੰਗੀ ਤਰ੍ਹਾਂ ਬੋਲ ਨਹੀਂ ਪਾਉਂਦੀ ਸੀ। ਬਹੁਤ ਯਤਨਾਂ ਤੋਂ ਬਾਅਦ ਵੀ ਜਦੋਂ ਆਈ ਠੀਕ ਨਾ ਹੋਈ ਤਾਂ ਰਾਜਾ ਵੋਵਲ ਨੇ ਸੰਗੀਤ ਦਾ ਸਹਾਰਾ ਲਿੱਤਾ। ਆਈ ਨੂੰ ਗਾਣਾ ਅਤੇ ਡਾਂਸ ਸਿਖਾਇਆ ਗਿਆ। ਪਾਇਨ ਪਿਨ ਵਾਇਨ ਬਿਨ ਪਾਇਟ ਪਿਟ ਬਾਇਟ ਬਿਟ ਬਾਇਬ ਬਿਬ ਰਾਇਬ ਰਿਬ Slide, slid, skide, skid, shine, shin, twine, twin। ਵਾਹ, ਇਹ ਤਾਂ ਬਹੁਤ ਵਧੀਆ ਕਹਾਣੀ ਸੀ। ਮੈਂ ਰਾਜਾ ਵੋਵਲ ਅਤੇ ਉਹਨਾਂ ਦੀ ਬੇਟੀ ਆਏ ਬਾਰੇ ਹੋਰ ਜਾਣਨਾ ਚਾਹੁੰਦਾ ਹਾਂ, ਪਰ ਆਪਾਂ ਨੂੰ ਹੁਣ ਜਾਣਾ ਪਵੇਗਾ। ਸਟੇਸ਼ਨ ਜੋ ਆ ਗਿਆ ਹੈ। ਕਾਸ਼ ਮੈਂ ਆਈ ਦੀ ਜ਼ਿੰਦਗੀ ਬਾਰੇ ਹੋਰ ਜਾਣ ਸਕਦਾ ਤਾਂ ਰਾਜਾ ਵੋਵਲ ਦਾ ਕਿਲਾ ਦੇਖਣ ਲੱਗੇ ਮੈਨੂੰ ਹੋਰ ਹੀ ਆਨੰਦ ਆਣਾ ਸੀ। ਚਲੋ ਪਹੁੰਚ ਹੀ ਗਿਆ। ਹੁਣ ਸਟੇਸ਼ਨ ਤੋਂ ਬਾਹਰ ਜਾ ਕੇ ਕਿਲੇ ਜਾਣ ਲਈ ਟੈਕਸੀ ਲਵਾਂ। ਸਾਹਿਬ, ਤੁਸੀਂ ਕਿੱਥੇ ਜਾਣਾ ਹੈ? ਮੈਂ ਰਾਜਾ ਵੋਵਲ ਦਾ ਕਿਲਾ ਦੇਖਣ ਜਾ ਰਿਹਾ ਹਾਂ। ਸੁਣਿਆ ਹੈ ਰਾਜਾ ਵੋਵਲ ਤੇ ਉਸਦੀ ਬੇਟੀ ਆਈ ਦੀ ਬਹੁਤ ਕਹਾਣੀਆਂ ਪ੍ਰਸਿੱਧ ਹਨ। ਕੀ ਤੁਸੀਂ ਕੁਝ ਸੁਣਿਆ ਹੈ ਉਹਨਾਂ ਬਾਰੇ? ਹਾਂਜੀ, ਉਹਨਾਂ ਦੀ ਕਹਾਣੀਆਂ ਸੁਣ ਕੇ ਤਾਂ ਅਸੀਂ ਵੱਡੇ ਹੋਏ ਹਾਂ। ਪਲੀਜ਼ ਮੈਨੂੰ ਵੀ ਦੱਸ ਦਿਓ। ਹਾਂਜੀ, ਜ਼ਰੂਰ। ਕੁਝ ਹੀ ਲੋਕਾਂ ਨੂੰ ਪਤਾ ਹੈ ਕਿ ਆਏ ਨੇ ਬਚਪਨ ਵਿੱਚ ਕੁਝ ਖਾਸ ਆਵਾਜ਼ਾਂ ਵੀ ਸਿੱਖੀਆਂ ਸਨ। ਬਚਪਨ ਤੋਂ ਹੀ ਆਏ ਡਾਂਸ ਅਤੇ ਗਾਉਣ ਵਿੱਚ ਬਹੁਤ ਮਾਹਰ ਹੋ ਗਈ ਸੀ। ਆਈ ਨੂੰ ਉਹ ਬੱਚੇ ਸਿਖਾਉਣ ਲਈ ਕੁਝ ਖਾਸ ਟੀਚਰ ਇਕੱਠੇ ਆਉਂਦੇ ਸਨ। Tion, Sion, Tion, Sion, nation, operation, relation, pollution, decision, vision, division, conclusion, Tion, Tion, Sion, Tion, Sion, GHI, IGHT, it, IGHI, IGHT, it, high, sigh, light, night, sight, tight, slide, fight, IGHI, IGHT, it, IGHI, IGHTIAL, shall, TIAL, shall, CIAL, shall, TIAL, shall, social, official, potential, beneficial, confidential, essential, initial, partial, residential, CIAL, shall, TIAL, shall, CIAL, shall, TIAL, shall, IOUS, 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 Noxious, anxious, ambitious, nutritious, IOUS, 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 IOUS। ਵਾਹ, ਕਿੰਨੀ ਵਧੀਆ ਕਹਾਣੀ ਸੀ। ਸਾਹਿਬ, ਰਾਜਾ ਵੋਵਲ ਦਾ ਕਿਲਾ ਆ ਗਿਆ।
ਤੁਹਾਡਾ ਬਹੁਤ ਬਹੁਤ ਧੰਨਵਾਦ। ਚਲੋ ਹੁਣ ਜਾ ਕੇ ਕਿਲੇ ਦੀ ਟਿਕਟ ਲਵਾਂ। ਵਾਓ, ਕਿੰਨਾ ਸੋਹਣਾ ਕਿਲਾ ਹੈ। ਤੁਹਾਡਾ ਰਾਜਾ ਬੋਵਲ ਦੇ ਕਿਲੇ ਵਿੱਚ ਸਵਾਗਤ ਹੈ। ਮੈਂ ਹਾਂ ਇੱਥੋਂ ਦਾ ਮੈਨੇਜਰ। ਆ ਜਾਓ, ਮੈਂ ਤੁਹਾਨੂੰ ਰਾਜਾ ਬੋਵਲ ਦਾ ਸਾਰਾ ਕਿਲਾ ਦਿਖਾਉਂਦਾ। ਮੈਂ ਇਸ ਕਿਲੇ ਬਾਰੇ ਕੁਝ ਕਹਾਣੀਆਂ ਸੁਣੀਆਂ ਨੇ। ਕੀ ਉਹ ਸਭ ਸੱਚ ਨੇ? ਹਾਂਜੀ, ਇਸ ਕਿਲੇ ਦੀਆਂ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਹਨ ਤੇ ਸਾਰੀਆਂ ਹੀ ਸੱਚੀਆਂ ਹਨ। ਜਦੋਂ ਰਾਜਾ ਬੋਵਲ ਨੇ ਹੀਰ ਨੂੰ ਚੁੱਪ ਕਰਾ ਦਿੱਤਾ ਸੀ ਤਾਂ ਆਈ ਬਹੁਤ ਉਦਾਸ ਹੋ ਗਈ ਸੀ। ਉਸ ਤੋਂ ਬਾਅਦ ਰਾਜਾ ਬੋਵਲ ਨੇ ਆਰ ਗੁਰੂ ਨੂੰ ਬੁਲਾਇਆ। ਜਦੋਂ ਵੀ ਆਈ ਨੂੰ ਸਿਖਾਉਣ ਲਈ ਆਈ ਦੇ ਨਾਲ ਆਰ ਗੁਰੂ ਖੜੇ ਹੁੰਦੇ ਤਾਂ ਆਈ ਬੋਲਦੀ ਨਾ, ਗਾਣਾ ਹੀ ਨਾ ਗਾਉਂਦੀ। ਆਈ ਦੀ ਕੋਈ ਆਵਾਜ਼ ਨਹੀਂ ਆਉਂਦੀ ਸੀ, ਸਿਰਫ ਆਰ ਦੀ ਹੀ ਆਵਾਜ਼ ਆਉਂਦੀ ਰਹਿੰਦੀ। ਇਹ ਦੇਖ ਕੇ ਸਾਰੇ ਬਹੁਤ ਹੈਰਾਨ ਸਨ। सर बरड बर्ड गरल गर्ल डरट डट शरट शर्ट स्करट स्कर्ट परम फर्म। ਹੁਣ ਵੀ ਰਾਤ ਨੂੰ ਇਸ ਕਿਲੇ ਵਿੱਚ ਆਈ ਦੇ ਗਾਣੇ ਸੁਣੇ ਜਾ ਸਕਦੇ ਹਨ। ਇਹੀ ਕਾਰਨ ਹੈ ਕਿ ਰਾਤ ਨੂੰ ਇਸ ਕਿਲੇ ਵਿੱਚ ਕੋਈ ਨਹੀਂ ਰੁਕਦਾ। ਜਿੰਨਾ ਵਧੀਆ ਕਿਲਾ ਹੈ ਉਨੀ ਹੀ ਰੋਚਕ ਇਸ ਦੀਆਂ ਕਹਾਣੀਆਂ। ਮੈਨੂੰ ਬਹੁਤ ਵਧੀਆ ਲੱਗਿਆ। ਆਪਣੇ ਦੋਸਤਾਂ ਨਾਲ ਮੈਂ ਫੇਰ ਆਵਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਨੂੰ ਰਾਜਾ ਬੋਵਲ ਤੇ ਆਈ ਦੀ ਕਹਾਣੀ ਕਿਵੇਂ ਲੱਗੀ? ਆਸ਼ਾ ਕਰਦਾ ਤੁਸੀਂ ਆਈ ਦੀਆਂ ਸਾਰੀਆਂ ਆਵਾਜ਼ਾਂ ਚੰਗੀ ਤਰ੍ਹਾਂ ਸਿੱਖ ਲਈਆਂ ਹੋਣਗੀਆਂ। ਇਸ ਵੀਡੀਓ ਦੀ ਅਗਲੀ ਸੀਰੀਜ਼ ਦੇਖਣ ਵਾਸਤੇ ਸਾਡੇ ਚੈਨਲ ਹੈਲਥ ਬਿਊਟੀ ਐਂਡ ਐਜੂਕੇਸ਼ਨ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰੋ। ਧੰਨਵਾਦ। ਬਾਏ ਬਾਏ।